ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਟੀਵੀ ਪੰਜਾਬ ਤੇ ਮੈਂ ਹਾਂ ਤੁਹਾਡੇ ਨਾਲ ਇੰਦਰਪ੍ਰੀਤ ਕੌਰ ਸੰਘੇਰਾ। ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਹੈਡਲਾਈਨਸ ਤੇ। ਸਪਾਊਸ ਓਪਨ ਵਰਕ ਪਰਮਿਟ ਬਾਰੇ ਆਈ ਵੱਡੀ ਅਪਡੇਟ, ਪਹਿਲੇ ਪੜਾਅ ਦੀ ਹੋਈ ਸ਼ੁਰੂਆਤ। ਬ੍ਰਿਟਿਸ਼ ਕੋਲੰਬੀਆ ਸਰਕਾਰ ਨੇ ਨਸ਼ਾ ਕੀਤਾ ਲੀਗਲ, 2.5 ਗ੍ਰਾਮ ਨਸ਼ਾ ਰੱਖਣ ਤੇ ਨਹੀਂ ਹੋਵੇਗਾ ਕੋਈ ਪਰਚਾ। ਨਸ਼ੇ ਕਾਰਨ 2000 ਤੋਂ ਵੱਧ ਮੌਤਾਂ, ਬ੍ਰਿਟਿਸ਼ ਕੋਲੰਬੀਆ ਤੋਂ ਆਈ ਇਸ ਦੀ ਜਾਣਕਾਰੀ। ਆਰਥਿਕਤਾ ਵਿੱਚ ਹੋਇਆ ਸੁਧਾਰ, 0.1% ਦਾ ਹੋਇਆ ਵਾਧਾ। ਜੰਮੀ ਬਰਫ਼ ਵਿੱਚ ਬਾਰਡਰ ਪਾਰ ਕਰਨਾ ਖਤਰਨਾਕ ਸਾਬਿਤ ਹੋਇਆ, ਆਰਸੀਐਮਪੀ ਵੱਲੋਂ ਇੱਕ ਵਿਅਕਤੀ ਦੀ ਜਾਨ ਬਚਾਈ ਗਈ ਹੈ। ਦਰਅਸਲ ਇਸ ਵਿਅਕਤੀ ਵੱਲੋਂ ਕੈਨੇਡਾ ਰਾਹੀਂ ਅਮਰੀਕਾ ਦਾ ਬਾਰਡਰ ਗੈਰ ਕਾਨੂੰਨੀ ਢੰਗ ਦੇ ਨਾਲ ਪਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਜਦੋਂ ਇਸ ਬਾਰੇ ਕੁਝ ਪਤਾ ਨਹੀਂ ਲੱਗਿਆ ਤਾਂ ਪੁਲਿਸ ਵੱਲੋਂ ਭਾਲ ਜਾਰੀ ਕੀਤੀ ਗਈ। ਬਾਅਦ ਦੇ ਵਿੱਚ ਉਸ ਦੀ ਜਾਨ ਬਚਾਈ ਗਈ। ਕੀ ਇਹ ਪੂਰੀ ਡਿਟੇਲ ਤੁਹਾਨੂੰ ਦੱਸਾਂਗੇ ਇਸ ਖਬਰ ਵਿੱਚ। ਅਮਰੀਕਾ ਦਾ ਬਾਰਡਰ ਪਾਰ ਕਰਨ ਦੀ ਕੋਸ਼ਿਸ਼ ਖਤਰਨਾਕ ਸਾਬਿਤ ਹੋਈ, ਪੁਲਿਸ ਵੱਲੋਂ ਇੱਕ ਵਿਅਕਤੀ ਦੀ ਜਾਨ ਬਚਾਈ ਗਈ ਹੈ। ਜੰਮੀ ਬਰਫ਼ ਵਿੱਚ ਇਸ ਵਿਅਕਤੀ ਵੱਲੋਂ ਬਾਰਡਰ ਪਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਜੀ ਹਾਂ, ਕਿਊਬਿਕ ਦੇ ਪੂਰਬੀ ਹਿੱਸੇ ਵਿੱਚ ਪੈਂਦੇ ਜੰਗਲ ਵਿੱਚੋਂ ਇੱਕ ਵਿਅਕਤੀ ਨੂੰ ਬਚਾਇਆ ਗਿਆ। ਇਸ ਵਿਅਕਤੀ ਦੇ ਪਰਿਵਾਰ ਨੇ ਸ਼ਨੀਵਾਰ ਸਵੇਰੇ 3 ਵਜੇ ਅਧਿਕਾਰੀਆਂ ਨੂੰ ਕਾਲ ਕੀਤੀ ਤੇ ਜਾਣਕਾਰੀ ਦਿੱਤੀ। ਪਰਿਵਾਰ ਨੇ ਦੱਸਿਆ ਸੀ ਕਿ ਇਸ ਵਿਅਕਤੀ ਨੇ ਕਰੀਬ 13 ਘੰਟੇ ਪਹਿਲਾਂ ਅਮਰੀਕਾ ਵੱਲ ਨੂੰ ਸਫ਼ਰ ਸ਼ੁਰੂ ਕੀਤਾ। ਆਰਸੀਐਮਪੀ ਅਫਸਰ ਇਸ ਵਿਅਕਤੀ ਦੀ ਆਖਰੀ ਜਾਣੂ ਲੋਕੇਸ਼ਨ ਤੇ ਪਹੁੰਚੇ ਤੇ ਉਹਨਾਂ ਨੂੰ ਉਸਦੇ ਪੈਰਾਂ ਦੇ ਨਿਸ਼ਾਨ ਮਿਲ ਗਏ। ਅਧਿਕਾਰੀਆਂ ਨੇ ਕਾਫੀ ਦੂਰ ਤੱਕ ਉਸ ਦਾ ਪਿੱਛਾ ਕੀਤਾ। ਇਸ ਦੌਰਾਨ ਸੂਬਾਈ ਪੁਲਿਸ ਨੂੰ ਵੀ ਮਦਦ ਵਾਸਤੇ ਬੁਲਾਇਆ ਗਿਆ ਤੇ ਅਮਰੀਕੀ ਬਾਰਡਰ ਪੈਟਰੋਲ ਨੂੰ ਵੀ ਸਥਿਤੀ ਬਾਰੇ ਅਲਰਟ ਕਰ ਦਿੱਤਾ ਗਿਆ। ਆਰਸੀਐਮਪੀ ਦੀ ਸਪੋਕਸਪਰਸਨ ਵੱਲੋਂ ਦੱਸਿਆ ਗਿਆ ਕਿ ਸਰਹੱਦ ਪਾਰ ਦੀ ਤਲਾਸ਼ ਉਹਨਾਂ ਵੱਲੋਂ ਸ਼ੁਰੂ ਕੀਤੀ ਗਈ ਸੀ। ਆਖਿਰ ਵਿੱਚ ਇਹ ਵਿਅਕਤੀ ਕਿਊਬੈਕ ਦੇ ਇੱਕ ਕਸਬੇ ਵਿੱਚ ਕਬਰਿਸਤਾਨ ਕੋਲ ਮਿਲਿਆ। ਇਹ ਕਬਰਿਸਤਾਨ ਅਮਰੀਕਾ ਦੀ ਸਰਹੱਦੀ ਸ਼ਹਿਰ ਵਰਮੌਂਟ ਤੇ ਸਿਰਫ 800 ਮੀਟਰ ਦੀ ਦੂਰੀ ਤੇ ਸਥਿਤ ਹੈ। ਦੱਸਿਆ ਗਿਆ ਕਿ ਇਹ ਵਿਅਕਤੀ ਹੋਸ਼ ਦੀ ਹਾਲਤ ਦੇ ਵਿੱਚ ਪੁਲਿਸ ਨੂੰ ਮਿਲਿਆ, ਪਰ ਰਾਤ ਭਰ ਜਮਾਉਣ ਵਾਲੀ ਠੰਡ ਅੰਦਰ ਬਾਹਰ ਰਹਿਣ ਕਰਕੇ ਉਸ ਦੀ ਸਿਹਤ ਵਿਗੜੀ ਹੋਈ ਸੀ। ਫਿਰ ਉਸ ਨੂੰ ਇਲਾਜ ਵਾਸਤੇ ਤੁਰੰਤ ਹਸਪਤਾਲ ਭਰਤੀ ਕਰਵਾਇਆ ਗਿਆ। ਅਧਿਕਾਰੀਆਂ ਦਾ ਕਹਿਣਾ ਹੈ ਕਿ ਸਾਡੇ ਅਧਿਕਾਰੀ 3 ਫੁੱਟ ਬਰਫ਼ ਦੇ ਵਿੱਚ ਤੁਰਦੇ ਰਹੇ, ਮੌਸਮ ਕਾਰਨ ਇਹ ਹੋਰ ਵੀ ਮੁਸ਼ਕਿਲ ਹੋ ਰਿਹਾ ਸੀ। ਦੱਸੀਏ ਕਿ ਪਿਛਲੇ ਸਾਲ ਮੈਨੀਟੋਬਾ ਸੂਬੇ ਵਿੱਚ ਕੈਨੇਡਾ ਯੂਐਸ ਬਾਰਡਰ ਨਜ਼ਦੀਕ ਇੱਕ ਭਾਰਤੀ ਪਰਿਵਾਰ ਦੀਆਂ ਲਾਸ਼ਾਂ ਬਰਾਮਦ ਹੋਈਆਂ। 4 ਜੀਆਂ ਦਾ ਪਰਿਵਾਰ ਬਾਰਡਰ ਟੱਪ ਕੇ ਅਮਰੀਕਾ ਜਾਣ ਦੀ ਕੋਸ਼ਿਸ਼ ਵਿੱਚ ਸੀ, ਪਰ ਬੇਹੱਦ ਬਰਫੀਲੇ ਮੌਸਮ ਵਿੱਚ ਪਰਿਵਾਰ ਦੀਆਂ ਜੰਮੀਆਂ ਹੋਈਆਂ ਲਾਸ਼ਾਂ ਪੁਲਿਸ ਨੂੰ ਬਰਾਮਦ ਹੋਈਆਂ। ਇਸ ਤੋਂ ਇਲਾਵਾ ਇਸ ਮਹੀਨੇ ਕਿਊਬੈਕ ਦੇ ਰੌਕਸਮ ਰੋਡ ਨੇੜੇ ਵੀ ਪ੍ਰਵਾਸੀ ਦੀ ਲਾਸ਼ ਬਰਾਮਦ ਹੋਈ। ਮ੍ਰਿਤਕ ਵਿਅਕਤੀ ਇੱਕ ਪ੍ਰਵਾਸੀ ਸੀ ਜੋ ਕਿ ਅਣਅਧਿਕਾਰਤ ਬਾਰਡਰ ਨੂੰ ਟੱਪਣ ਦੀ ਕੋਸ਼ਿਸ਼ ਕਰ ਰਿਹਾ ਸੀ। 44 ਸਾਲ ਦੇ ਰਿਚਰਡ ਦੀ ਮੌਤ ਬਹੁਤ ਜ਼ਿਆਦਾ ਠੰਡ ਹੋਣ ਕਾਰਨ ਹੋਈ ਤੇ ਹੁਣ ਇੱਕ ਅਜਿਹਾ ਤਾਜ਼ਾ ਮਾਮਲਾ ਸਾਹਮਣੇ ਆਇਆ, ਪਰ ਇਸ ਦੌਰਾਨ ਰਾਹਤ ਦੀ ਖਬਰ ਰਹੀ ਕਿ ਵਿਅਕਤੀ ਦੀ ਆਰਸੀਐਮਪੀ ਵੱਲੋਂ ਜਾਨ ਬਚਾ ਲਈ ਗਈ। ਕੈਨੇਡਾ ਦੀ ਆਰਥਿਕਤਾ ਦੇ ਬਾਰੇ ਤਾਜ਼ਾ ਖਬਰ ਸਾਹਮਣੇ ਆਈ ਹੈ, ਜਿੱਥੇ ਪਤਾ ਚੱਲਿਆ ਕਿ ਪਹਿਲਾਂ ਦੇ ਮੁਕਾਬਲੇ ਆਰਥਿਕਤਾ ਦੇ ਵਿੱਚ ਸੁਧਾਰ ਹੋਇਆ। ਇਹ ਸੁਧਾਰ ਮਾਮੂਲੀ ਜਿਹਾ ਦੱਸਿਆ ਜਾ ਰਿਹਾ ਹੈ। ਸਟੈਟਿਸਟਿਕਸ ਕੈਨੇਡਾ ਵੱਲੋਂ ਅੰਕੜੇ ਪੇਸ਼ ਕੀਤੇ ਗਏ, ਜਿੱਥੇ ਦੱਸਿਆ ਗਿਆ ਕਿ ਆਰਥਿਕਤਾ 0.1% ਵੱਧ ਦਰਜ ਕੀਤੀ ਗਈ। ਕੈਨੇਡਾ ਦੀ ਆਰਥਿਕਤਾ ਦੇ ਨਾਲ ਜੁੜੀ ਹੋਈ ਤਾਜ਼ਾ ਅਪਡੇਟ ਸਾਹਮਣੇ ਆਈ ਹੈ, ਜਿਸ ਮੁਤਾਬਕ ਆਰਥਿਕਤਾ ਦੇ ਵਿੱਚ ਪਹਿਲਾਂ ਦੇ ਮੁਕਾਬਲੇ ਸੁਧਾਰ ਦਰਜ ਕੀਤਾ ਜਾ ਰਿਹਾ ਹੈ। ਇਸ ਅੰਦਰ ਮਾਮੂਲੀ ਵਾਧਾ ਦਰਜ ਕੀਤਾ ਗਿਆ। ਆંકੜੇ ਦੱਸਦੇ ਨੇ ਕਿ ਨਵੰਬਰ ਮਹੀਨੇ ਦੌਰਾਨ ਆਰਥਿਕਤਾ ਵਿੱਚ 0.1% ਦਾ ਮਾਮੂਲੀ ਵਾਧਾ ਹੋਇਆ। ਸਟੈਟਿਸਟਿਕਸ ਕੈਨੇਡਾ ਵੱਲੋਂ ਇਸ ਬਾਰੇ ਆંકੜੇ ਜਾਰੀ ਕੀਤੇ ਗਏ, ਜਿਨ੍ਹਾਂ ਮੁਤਾਬਕ ਦਸੰਬਰ ਮਹੀਨੇ ਅਰਥਚਾਰੇ ਵਿੱਚ ਖੜੋਤ ਦੀ ਭਵਿੱਖਬਾਣੀ ਕੀਤੀ ਗਈ ਹੈ। ਇਸ ਦਾ ਮਤਲਬ ਹੈ ਕਿ ਚੌਥੀ ਤਿਮਾਹੀ ਵਿੱਚ ਸਾਲਾਨਾ ਪੱਧਰ ਤੇ ਜੀਡੀਪੀ ਵਿਕਾਸ ਦਰ 1.6% ਰਹੀ। ਤੀਸਰੀ ਤਿਮਾਹੀ ਵਿੱਚ ਅਰਥਚਾਰੇ ਅੰਦਰ ਸਾਲਾਨਾ ਵਿਕਾਸ ਦਰ 2.9% ਦਰਜ ਕੀਤੀ ਗਈ। ਨਵੰਬਰ ਮਹੀਨੇ ਜੀਡੀਪੀ ਵਿੱਚ ਵਾਧਾ ਮੁੱਖ ਤੌਰ ਤੇ ਪਬਲਿਕ ਸੈਕਟਰ ਜਿਵੇਂ ਕਿ ਟਰਾਂਸਪੋਰਟੇਸ਼ਨ ਅਤੇ ਵੇਅਰ ਹਾਊਸਿੰਗ, ਇਸ ਤੋਂ ਇਲਾਵਾ ਵਿੱਤ ਅਤੇ ਇੰਸ਼ੋਰੈਂਸ ਵਿੱਚ ਦਰਜ ਕੀਤਾ ਗਿਆ। ਪਰ ਇਸ ਦੌਰਾਨ ਉਸਾਰੀ ਅਤੇ ਫੂਡ ਸੇਵਾਵਾਂ ਦੇ ਖੇਤਰ ਵਿੱਚ ਗਿਰਾਵਟ ਦਰਜ ਕੀਤੀ ਗਈ। ਸਟੈਟਿਸਟਿਕਸ ਕੈਨੇਡਾ ਦਾ ਕਹਿਣਾ ਹੈ ਕਿ ਸਾਲ 2022 ਦੇ ਵਾਸਤੇ ਅਨੁਮਾਨਿਤ ਆਰਥਿਕਤਾ ਵਾਧਾ 3.8% ਰਿਹਾ ਤੇ ਹੁਣ ਉਹਨਾਂ ਵੱਲੋਂ ਤਾਜ਼ਾ ਅੰਕੜੇ ਪੇਸ਼ ਕਰਦਿਆਂ ਦੱਸਿਆ ਗਿਆ ਕਿ ਮੌਜੂਦਾ ਸਮੇਂ ਆਰਥਿਕਤਾ ਕਿਸ ਤਰ੍ਹਾਂ ਹੈ। ਸਪਾਊਸ ਓਪਨ ਵਰਕ ਪਰਮਿਟ ਵਾਸਤੇ ਵੱਡੀ ਅਪਡੇਟ ਸਾਹਮਣੇ ਆਈ ਹੈ, ਜਿੱਥੇ ਪਹਿਲੇ ਪੜਾਅ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਇਸ ਦਾ ਅਰਥ ਹੈ ਕਿ ਜਿਹੜੇ ਕੈਨੇਡਾ ਵਿੱਚ ਟੈਂਪਰੇਰੀ ਫੋਰਨ ਵਰਕਰਸ ਨੇ ਉਹ ਸਪਾਊਸ ਨੂੰ ਕੈਨੇਡਾ ਬੁਲਾ ਸਕਦੇ ਹਨ ਤੇ ਉਹ ਓਪਨ ਵਰਕ ਪਰਮਿਟ ਵਾਸਤੇ ਐਲੀਜੀਬਲ ਹੋਣਗੇ। ਇਮੀਗ੍ਰੇਸ਼ਨ ਮੰਤਰੀ ਵੱਲੋਂ ਇਸ ਬਾਰੇ ਪਹਿਲਾਂ ਹੀ ਜਾਣਕਾਰੀ ਸਾਂਝੀ ਕੀਤੀ ਗਈ ਸੀ ਤੇ ਹੁਣ ਪਹਿਲੇ ਪੜਾਅ ਦੀ ਸ਼ੁਰੂਆਤ ਹੋ ਚੁੱਕੀ ਹੈ। ਕੀ ਇਸ ਬਾਰੇ ਪੂਰੀ ਡਿਟੇਲ ਤੁਹਾਨੂੰ ਦੱਸਾਂਗੇ ਇਸ ਖਬਰ ਵਿੱਚ। ਇਮੀਗ੍ਰੇਸ਼ਨ ਦੇ ਨਾਲ ਜੁੜੀ ਹੋਈ ਤਾਜ਼ਾ ਅਪਡੇਟ ਸਾਹਮਣੇ ਆਈ ਹੈ, ਜਿੱਥੇ ਸਪਾਊਸ ਓਪਨ ਵਰਕ ਪਰਮਿਟ ਦੇ ਬਾਰੇ ਦੱਸਿਆ ਗਿਆ। ਤਾਜ਼ਾ ਅਪਡੇਟ ਦੇ ਮੁਤਾਬਕ ਸਪਾਊਸ ਓਪਨ ਵਰਕ ਪਰਮਿਟ ਦੇ ਵਿਸਥਾਰ ਦਾ ਪਹਿਲਾ ਪੜਾਅ ਸ਼ੁਰੂ ਹੋ ਗਿਆ ਹੈ।
ਜੀ ਹਾਂ, ਕੈਨੇਡਾ ਵਿੱਚ ਟੈਂਪਰੇਰੀ ਫੋਰਨ ਵਰਕਰਸ ਦੇ ਸਪਾਊਸ ਨੂੰ ਮਿਲਣ ਵਾਲੇ ਓਪਨ ਵਰਕ ਪਰਮਿਟ ਦੇ ਵਿੱਚ ਜਿਹੜੀਆਂ ਕੁਝ ਰਾਹਤਾਂ ਦਿੱਤੀਆਂ ਗਈਆਂ ਉਹ ਲਾਗੂ ਹੋ ਚੁੱਕੀਆਂ ਨੇ। ਜਾਣਕਾਰੀ ਮੁਤਾਬਕ ਨਵੇਂ ਨਿਯਮਾਂ ਤਹਿਤ ਕਿਸੇ ਵੀ ਲੈਵਲ ਤੇ ਹਾਈ ਵੇਜ ਦੀ ਨੌਕਰੀ ਕਰ ਰਹੇ ਟੈਂਪਰੇਰੀ ਫੋਰਨ ਵਰਕਰਾਂ ਦੇ ਸਪਾਊਸ ਹੁਣ ਓਪਨ ਵਰਕ ਪਰਮਿਟ ਵਾਸਤੇ ਅਪਲਾਈ ਕਰ ਸਕਦੇ ਨੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਸਕਿਲਡ ਪੱਧਰ ਦੀ ਨੌਕਰੀ ਕਰ ਰਹੇ ਕਾਮਿਆਂ ਜਾਂ ਫਿਰ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਸਪਾਊਸ ਓਪਨ ਵਰਕ ਪਰਮਿਟ ਵਾਸਤੇ ਅਰਜ਼ੀ ਦੇ ਸਕਦੇ ਸਨ। ਇਨ੍ਹਾਂ ਬਿਨੇਕਾਰਾਂ ਨੂੰ ਆਪਣੇ ਸਪਾਊਸ ਦੇ ਸਟੱਡੀ ਜਾਂ ਫਿਰ ਵਰਕ ਪਰਮਿਟ ਦੀ ਮਿਆਦ ਤੱਕ ਦਾ ਵੀਜ਼ਾ ਮਿਲ ਜਾਂਦਾ ਹੈ ਤੇ ਇਹ ਬਿਨੇਕਾਰ ਕੈਨੇਡਾ ਵਿੱਚ ਆ ਕੇ ਕੰਮ ਕਰ ਸਕਦੇ ਨੇ। ਇਮੀਗ੍ਰੇਸ਼ਨ ਮਾਹਰਾਂ ਮੁਤਾਬਕ ਹੁਣ ਕਿਸੇ ਵੀ TR ਪੱਧਰ ਤੇ ਹਾਈ ਵੇਜ ਦੀ ਨੌਕਰੀ ਕਰਦੇ ਹੋਏ ਟੈਂਪਰੇਰੀ ਫੋਰਨ ਵਰਕਰ ਇਸ ਪ੍ਰੋਗਰਾਮ ਦਾ ਲਾਭ ਲੈਂਦੇ ਹੋਏ ਆਪਣੇ ਸਪਾਊਸ ਨੂੰ ਕੈਨੇਡਾ ਬੁਲਾ ਸਕਦੇ ਹਨ। ਦੱਸਣਯੋਗ ਹੈ ਕਿ ਕੈਨੇਡਾ ਦੇ ਇਮੀਗ੍ਰੇਸ਼ਨ ਮਿਨਿਸਟਰ ਸ਼ੌਨ ਫਰੇਜ਼ਰ ਵੱਲੋਂ ਪਿਛਲੇ ਸਾਲ ਦਸੰਬਰ ਮਹੀਨੇ ਦੌਰਾਨ ਇਸ ਦਾ ਐਲਾਨ ਕੀਤਾ ਸੀ, ਜਿੱਥੇ ਉਹਨਾਂ ਨੇ ਪ੍ਰੋਗਰਾਮ ਦੀ ਸਾਰੀ ਜਾਣਕਾਰੀ ਸਾਂਝੀ ਕੀਤੀ। ਦੱਸਿਆ ਗਿਆ ਸੀ ਕਿ ਪ੍ਰੋਗਰਾਮ ਦੇ ਇਸ ਵਿਸਤਾਰ ਨਾਲ ਜਿੱਥੇ ਨੌਕਰੀ ਦੇਣ ਵਾਲਿਆਂ ਨੂੰ ਕਾਮੇ ਲੱਭਣ ਦੇ ਵਿੱਚ ਮਦਦ ਮਿਲੇਗੀ, ਉੱਥੇ ਹੀ 2 ਲੱਖ ਤੋਂ ਵੱਧ ਵਿਦੇਸ਼ੀ ਕਾਮਿਆਂ ਦੇ ਪਰਿਵਾਰਕ ਮੈਂਬਰ ਕੈਨੇਡਾ ਵਿੱਚ ਆ ਕੇ ਕੰਮ ਕਰਨ ਦੇ ਯੋਗ ਹੋਣਗੇ। ਇਮੀਗ੍ਰੇਸ਼ਨ ਵਿਭਾਗ ਵੱਲੋਂ ਇਹ ਫੈਸਲਾ ਇਸ ਕਾਰਨ ਵੀ ਲਿਆ ਗਿਆ ਕਿਉਂਕਿ ਮੌਜੂਦਾ ਸਮੇਂ ਕੈਨੇਡਾ ਵਿੱਚ ਲੇਬਰ ਦੀ ਭਾਰੀ ਕਮੀ ਹੈ। ਲੇਬਰ ਦੀ ਇਸ ਕਮੀ ਨੂੰ ਪੂਰਾ ਕਰਨ ਵਾਸਤੇ ਪਹਿਲਾਂ ਵੀ ਕਈ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਚੁੱਕੇ ਨੇ ਤੇ ਇਹ ਇਸੇ ਦੇ ਨਾਲ ਜੁੜਿਆ ਹੋਇਆ ਇੱਕ ਐਲਾਨ ਹੈ। ਇਮੀਗ੍ਰੇਸ਼ਨ ਮੰਤਰਾਲੇ ਦਾ ਕਹਿਣਾ ਹੈ ਕਿ ਉਨ੍ਹਾਂ ਵੱਲੋਂ ਕਾਮਿਆਂ ਦੀ ਘਾਟ ਦੂਰ ਕਰਨ ਦੇ ਨਾਲ-ਨਾਲ ਪਰਿਵਾਰਾਂ ਨੂੰ ਇਕਜੁੱਟ ਕਰਨ ਦੇ ਵਿੱਚ ਵੀ ਮਦਦ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਹ ਪ੍ਰੋਗਰਾਮ 3 ਪੜਾਵਾਂ ਦੇ ਵਿੱਚ ਚੱਲੇਗਾ। ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਇਸ ਪ੍ਰੋਗਰਾਮ ਨੂੰ 3 ਪੜਾਵਾਂ ਵਿੱਚ ਚਲਾਇਆ ਜਾਣਾ ਹੈ। 30 ਜਨਵਰੀ ਤੋਂ ਪਹਿਲੇ ਪੜਾਅ ਦੀ ਸ਼ੁਰੂਆਤ ਹੋ ਚੁੱਕੀ ਹੈ। ਕੈਨੇਡਾ ਦੇ ਹਰ ਪ੍ਰੋਵਿੰਸ ਵਿੱਚ ਇੱਕ ਮੀਡੀਅਨ ਵੇਜ ਨਿਰਧਾਰਿਤ ਕੀਤੀ ਗਈ ਹੈ। ਇਸ ਤੋਂ ਵਧੇਰੇ ਤਨਖਾਹ ਤੇ ਕੰਮ ਕਰਨ ਵਾਲੇ ਕਾਮੇ ਹਾਈ ਵੇਜ ਸ਼੍ਰੇਣੀ ਵਿੱਚ ਆਉਂਦੇ ਨੇ। ਇਸ ਸਮੇਂ ਬ੍ਰਿਟਿਸ਼ ਕੋਲੰਬੀਆ ਵਿੱਚ ਮੀਡੀਅਮ ਵੇਜ $26.44 ਹੈ ਤੇ ਓਨਟਾਰੀਓ ਵਿੱਚ $26.06 ਹੈ। ਦੂਸਰੇ ਪੜਾਅ ਵਿੱਚ ਲੋ ਵੇਜ ਤੇ ਕੰਮ ਕਰਦੇ ਕਾਮੇ ਆਪਣੇ ਸਪਾਊਸ ਨੂੰ ਕੈਨੇਡਾ ਬੁਲਾਉਣ ਵਾਸਤੇ ਯੋਗ ਹੋਣਗੇ, ਪਰ ਪ੍ਰੈਸ ਰਿਲੀਜ਼ ਮੁਤਾਬਕ ਅਜੇ ਇਸ ਬਾਰੇ ਕੋਈ ਬਹੁਤੀ ਡਿਟੇਲ ਸਾਂਝੀ ਨਹੀਂ ਕੀਤੀ ਗਈ। ਤੀਜਾ ਪੜਾਅ ਮੋਟੇ ਤੌਰ ਦੇ ਉੱਪਰ ਖੇਤੀਬਾੜੀ ਵਿੱਚ ਕੰਮ ਕਰ ਰਹੇ ਕਾਮਿਆਂ ਵਾਸਤੇ ਹੋਵੇਗਾ ਤੇ ਇਹਨਾਂ ਕਾਮਿਆਂ ਦੇ ਸਪਾਊਸ ਵੀ ਓਪਨ ਵਰਕ ਪਰਮਿਟ ਦੇ ਵਾਸਤੇ ਐਲੀਜੀਬਲ ਹੋਣਗੇ। ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰਾਲੇ ਦਾ ਦਾਅਵਾ ਹੈ ਕਿ ਇਸ ਸਾਲ ਜਨਵਰੀ ਤੋਂ ਲੈ ਕੇ ਅਕਤੂਬਰ ਸਾਲ 2022 ਦੇ ਵਿਚਕਾਰ 6,45,000 ਤੋਂ ਵੱਧ ਵਰਕ ਪਰਮਿਟ ਜਾਰੀ ਕੀਤੇ ਗਏ, ਜੋ ਕਿ ਪਿਛਲੇ ਸਾਲ ਨਾਲੋਂ 4 ਗੁਣਾ ਵੱਧ ਦੱਸੇ ਜਾ ਰਹੇ ਨੇ। ਕਿਊਬਿਕ ਮਸਜਿਦ ਦੇ ਉੱਪਰ ਜੋ ਹਮਲਾ ਹੋਇਆ ਉਸ ਨੂੰ 6 ਸਾਲ ਹੋ ਚੁੱਕੇ ਨੇ। ਅਜਿਹੇ ਵਿੱਚ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੀ ਪਹੁੰਚੇ ਤੇ ਉਹਨਾਂ ਵੱਲੋਂ ਇਸ ਸੰਬੰਧੀ ਆਪਣੇ ਵਿਚਾਰ ਸਾਂਝੇ ਕੀਤੇ ਗਏ ਤੇ ਨਾਲ ਹੀ ਪੀੜਤਾਂ ਨੂੰ ਵੀ ਯਾਦ ਕੀਤਾ। ਕਿਊਬਿਕ ਮਸਜਿਦ ਦੇ ਉੱਪਰ ਜੋ ਹਮਲਾ ਹੋਇਆ ਸੀ ਉਸ ਨੂੰ 6 ਸਾਲ ਹੋ ਚੁੱਕੇ ਨੇ ਤੇ ਮੁਸਲਿਮ ਭਾਈਚਾਰੇ ਵੱਲੋਂ ਮੈਮੋਰੀਅਲ ਦਾ ਆਯੋਜਨ ਕੀਤਾ ਗਿਆ। ਜੀ ਹਾਂ, 6 ਸਾਲ ਪਹਿਲਾਂ ਕਿਊਬਿਕ ਦੀ ਜਿਸ ਮਸਜਿਦ ਵਿੱਚ ਇੱਕ ਬੰਦੂਕਧਾਰੀ ਨੇ ਹਮਲਾ ਕੀਤਾ ਸੀ, ਉਸੇ ਥਾਂ ਦੇ ਉੱਪਰ ਮੈਮੋਰੀਅਲ ਦਾ ਆਯੋਜਨ ਕੀਤਾ ਗਿਆ। 29 ਜਨਵਰੀ ਸਾਲ 2017 ਨੂੰ ਕਿਊਬਿਕ ਸਿਟੀ ਦੇ ਇਸਲਾਮਿਕ ਕਲਚਰਲ ਸੈਂਟਰ ਮਸਜਿਦ ਵਿਖੇ ਇੱਕ ਬੰਦੂਕਧਾਰੀ ਵਿਅਕਤੀ ਨੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ। ਇਸ ਹਮਲੇ ਵਿੱਚ 6 ਦੇ ਕਰੀਬ ਲੋਕਾਂ ਦੀ ਮੌਤ ਹੋ ਗਈ ਸੀ। ਸਮਾਗਮ ਦੌਰਾਨ ਹਮਲੇ ਵਿੱਚ ਮਾਰੇ ਗਏ ਵਿਅਕਤੀਆਂ ਨੂੰ ਸ਼ਰਧਾਂਜਲੀ ਦਿੱਤੀ ਗਈ। ਇਸ ਸ਼ੂਟਿੰਗ ਵਿੱਚ ਜਿਨ੍ਹਾਂ ਨੇ ਆਪਣੀ ਜਾਨ ਗਵਾਈ ਉਹਨਾਂ ਦੀ ਪਹਿਚਾਣ ਵੀ ਜਨਤਕ ਕੀਤੀ ਗਈ ਸੀ। ਇਸ ਮੈਮੋਰੀਅਲ ਦੇ ਆਯੋਜਨ ਵਿੱਚ ਦੇਸ਼ ਵਿੱਚ ਇਸਲਾਮੋਫੋਬੀਆ ਨਾਲ ਨਜਿੱਠਣ ਦੀ ਮਹੱਤਤਾ ਦੇ ਉੱਪਰ ਵੀ ਜ਼ੋਰ ਦਿੱਤਾ ਗਿਆ। ਦੱਸ ਦਈਏ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੀ ਲਗਾਤਾਰ ਇਸ ਬਾਰੇ ਬੋਲਦੇ ਹੋਏ ਦਿਖਾਈ ਦਿੱਤੇ ਨੇ। ਉਹਨਾਂ ਵੱਲੋਂ ਕਈ ਵਾਰ ਇਸਲਾਮੋਫੋਬੀਆ ਦਾ ਵੀ ਜ਼ਿਕਰ ਕੀਤਾ ਗਿਆ। ਹੁਣ ਜੋ ਤਾਜ਼ਾ ਸਮਾਗਮ ਕਰਵਾਇਆ ਗਿਆ, ਇੱਥੇ ਵੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਪਹੁੰਚੇ ਤੇ ਉਹਨਾਂ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ। ਉਹਨਾਂ ਵੱਲੋਂ ਇਸ ਮੌਕੇ ਤੇ ਘਟਨਾ ਨੂੰ ਯਾਦ ਕੀਤਾ ਤੇ ਪੀੜਤਾਂ ਦੇ ਬਾਰੇ ਵੀ ਗੱਲ ਕਰਦੇ ਹੋਏ ਉਹ ਦਿਖਾਈ ਦਿੱਤੇ ਸਨ। Canada is a place of openness and respect. Canada is a place of openness and respect. Canada is a place of openness and respect. ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਚੁਣੌਤੀ ਮਿਲੀ ਹੈ ਤੇ ਇਹ ਚੁਣੌਤੀ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਵੱਲੋਂ ਉਹਨਾਂ ਨੂੰ ਦਿੱਤੀ ਗਈ ਹੈ। ਕੰਜ਼ਰਵੇਟਿਵ ਪਾਰਟੀ ਦੇ ਲੀਡਰ ਇਸ ਗੱਲ ਨੂੰ ਲੈ ਕੇ ਦਾਅਵਾ ਕਰਦੇ ਨੇ ਕਿ ਕੈਨੇਡੀਅਨਸ ਖੁਸ਼ ਨਹੀਂ ਹਨ। ਜਿੱਥੇ ਕੈਨੇਡੀਅਨਸ ਆਪਣਾ ਪੱਖ ਰੱਖਣਾ ਚਾਹੁੰਦੇ ਨੇ, ਜਿੱਥੇ ਉਹ ਆਪਣਾ ਦੁੱਖ ਦੱਸਣਾ ਚਾਹੁੰਦੇ ਨੇ ਤੇ ਪ੍ਰਧਾਨ ਮੰਤਰੀ ਉੱਥੇ ਨਹੀਂ ਪਹੁੰਚਦੇ, ਇਹ ਕਹਿਣਾ ਹੈ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਦਾ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਚੁਣੌਤੀ ਮਿਲੀ ਹੈ ਤੇ ਇਹ ਚੁਣੌਤੀ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਵੱਲੋਂ ਉਹਨਾਂ ਨੂੰ ਦਿੱਤੀ ਗਈ। ਕੰਜ਼ਰਵੇਟਿਵ ਪਾਰਟੀ ਦੇ ਲੀਡਰ ਵੱਲੋਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਉੱਪਰ ਕਈ ਸਵਾਲ ਖੜੇ ਕੀਤੇ ਗਏ ਨੇ।
ਉਹ ਕਹਿੰਦੇ ਨੇ ਕਿ ਇਸ ਸਮੇਂ ਲੋਕ ਕਾਫੀ ਪਰੇਸ਼ਾਨ ਹਨ, ਮਹਿੰਗਾਈ ਲਗਾਤਾਰ ਵੱਧ ਰਹੀ ਹੈ ਤੇ ਹੋਰ ਵੀ ਕਈ ਸਮੱਸਿਆਵਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਅਲੱਗ-ਅਲੱਗ ਮੁੱਦਿਆਂ ਦਾ ਜ਼ਿਕਰ ਕਰਦੇ ਹੋਏ ਪੀਅਰ ਪੋਲੀਏਵ ਦਿਖਾਈ ਦਿੱਤੇ। ਉਹਨਾਂ ਵੱਲੋਂ ਆਪਣੇ ਵਿਚਾਰਾਂ ਦੀ ਸਾਂਝ ਹੀ ਇਸ ਗੱਲ ਤੋਂ ਕੀਤੀ ਗਈ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਜਸਟਿਨ ਕੀ ਕੁਝ ਕਹਿਣਾ ਹੈ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ। But let me tell you something, Justin. There is pain in the faces you do not see. There is suffering in the voices you do not hear. And there is distress and even chaos in the places you do not go. If you don't believe me, come with me over to the local grocery store in East End, Ottawa, where I was last night, where a 60-year-old plus cook came up to me with tears in his eyes to tell me he has to delay his retirement. But you know the thing that really broke him? That he can no longer afford the very ingredients to cook at home that he works with in his job at work. Justin, if you don't believe me, come to Northern Ontario and ask the elderly woman who lives in the cold because your carbon tax has made it too expensive for her to heat her home. If you don't believe me, Justin, come speak to the students who live in homeless shelters while they go to school, because the average rent for a one-bedroom apartment in Toronto after 8 years of your leadership is $2,500 a month. That's more than a 100% increase since you took office, and you've done absolutely nothing to incentivize the construction of new and affordable homes for our young people. If you don't believe me, Justin, go to the food banks, where 1.5 million people go to eat in a given month. Stay around long enough. You might hear from some of the people who come to the food bank asking for help getting medical assistance and dying. Not because they're sick, but because they're too poor and too miserable after 8 years of your leadership to go on living like this. ਨੈਸ਼ਨਲ ਸਿਕਿਉਰਿਟੀ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ। ਸਵਾਲ ਪੁੱਛਿਆ ਜਾ ਰਿਹਾ ਹੈ ਕਿ ਨੈਸ਼ਨਲ ਸਿਕਿਉਰਿਟੀ ਨੂੰ ਖਤਰਾ ਤਾਂ ਨਹੀਂ? ਇੱਕ ਸਰਕਾਰ ਵੱਲੋਂ ਜੋ ਫੈਸਲਾ ਲਿਆ ਗਿਆ ਸੀ ਉਸ ਤੋਂ ਬਾਅਦ ਇਹ ਚਰਚਾ ਹੋਈ ਹੈ ਤੇ ਮੰਤਰੀ ਵੱਲੋਂ ਇਸ ਬਾਰੇ ਅਪਡੇਟ ਜਾਰੀ ਕੀਤੀ ਗਈ। ਕੀ ਕਹਿਣਾ ਹੈ ਪਬਲਿਕ ਸੇਫਟੀ ਮਿਨਿਸਟਰ ਦਾ, ਤੁਹਾਨੂੰ ਦੱਸਾਂਗੇ ਇਸ ਖਬਰ ਵਿੱਚ। ਨੈਸ਼ਨਲ ਸਿਕਿਉਰਿਟੀ ਨੂੰ ਲੈ ਕੇ ਪਬਲਿਕ ਸੇਫਟੀ ਮਿਨਿਸਟਰ ਨੂੰ ਕਈ ਤਰ੍ਹਾਂ ਦੇ ਸਵਾਲ ਪੁੱਛੇ ਜਾ ਰਹੇ ਨੇ। ਜਦੋਂ ਕੰਟਰੈਕਟ ਸਿਨਕਲੇਅਰ ਟੈਕਨੋਲੋਜੀਜ਼ ਨੂੰ ਦਿੱਤਾ ਗਿਆ ਤਾਂ ਇਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਗਏ। ਇਸ ਦਾ ਜਵਾਬ ਮਾਰਕੋ ਮੈਡੀਚੀਨੋ ਵੱਲੋਂ ਦਿੱਤਾ ਗਿਆ, ਜਿੱਥੇ ਉਹਨਾਂ ਨੇ ਕਿਹਾ ਕਿ ਨੈਸ਼ਨਲ ਸਿਕਿਉਰਿਟੀ ਨੂੰ ਕੋਈ ਵੀ ਖਤਰਾ ਨਹੀਂ ਹੈ। ਕੀ ਇਹ ਪੂਰਾ ਮੁੱਦਾ ਤੇ ਇਸ ਬਾਰੇ ਕੀ ਕਹਿਣਾ ਹੈ ਪਬਲਿਕ ਸੇਫਟੀ ਮਿਨਿਸਟਰ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ। Equipment in question does not have the technical capability to access RCMP radio communications. Moreover, RCMP radio communications are protected with end-to-end encryption using the Canadian Centre for Cybersecurity's encryption standard. While the radio frequency filtration equipment procured from Sinclair Technologies poses no security concerns given its specific function, the use of the current standing offer was suspended on December the 9th, 2022, and a stop work order for undelivered goods was issued as well on the same date. Further reviews are being conducted by the RCMP's independent audit unit. Again, Mr. Chair, there is no reason to believe Canada's national security was under threat at any time during this process. I want to assure you and the public that the standards are already extremely high and robust. And the proof of that is not only in the results of this case, and I have confidence in the assessment that has been done by the RCMP that there were no risks posed in the circumstances of this contract and the procurement and the services that were obtained as a result. But beyond that, we are deploying an array of tools every day, 24/7. And as you know, Mr. McGregor, from your work on the public safety file, that we have to be ever vigilant about this, that we are constantly reassessing, reevaluating whether or not there are new threat vectors which may be posed by hostile actors, which is why in this particular matter and in all matters, we will apply a very strict standard, and that is precisely the instructions that I have issued to the agencies within this portfolio. ਐਨਡੀਪੀ ਲੀਡਰ ਜਗਮੀਤ ਸਿੰਘ ਵੱਲੋਂ ਇੱਕ ਵਾਰ ਫਿਰ ਤੋਂ ਸਿਹਤ ਦਾ ਮੁੱਦਾ ਚੁੱਕਿਆ ਤੇ ਨਾਲ ਹੀ ਉਹਨਾਂ ਨੇ ਲਿਬਰਲ ਸਰਕਾਰ, ਕੰਜ਼ਰਵੇਟਿਵ ਪਾਰਟੀ ਅਤੇ ਪ੍ਰੀਮੀਅਰ ਡਾਕਫੋਰਡ ਦੇ ਉੱਪਰ ਨਿਸ਼ਾਨੇ ਸਾਧੇ ਨੇ।
ਹੈਲਥ ਕ੍ਰਾਈਸਿਸ ਦਾ ਜ਼ਿਕਰ ਵੀ ਜਗਮੀਤ ਸਿੰਘ ਵੱਲੋਂ ਕੀਤਾ ਗਿਆ। ਪਿਛਲੇ ਦਿਨੀ ਵੀ ਉਹਨਾਂ ਨੇ ਮੰਗ ਕੀਤੀ ਸੀ ਕਿ ਪਾਰਲੀਮੈਂਟ ਦੇ ਵਿੱਚ ਇਸ ਸੰਬੰਧੀ ਬਹਿਸ ਕਰਵਾਈ ਜਾਵੇ, ਪਰ ਇਸ ਨੂੰ ਰੱਦ ਕਰ ਦਿੱਤਾ ਗਿਆ। ਐਨਡੀਪੀ ਲੀਡਰ ਜਗਮੀਤ ਸਿੰਘ ਵੱਲੋਂ ਹੈਲਥ ਕੇਅਰ ਦਾ ਮੁੱਦਾ ਚੁੱਕਿਆ ਗਿਆ ਹੈ। ਇਸ ਖੇਤਰ ਦੇ ਬਾਰੇ ਗੱਲ ਕਰਦੇ ਹੋਏ ਜਗਮੀਤ ਸਿੰਘ ਦਿਖਾਈ ਦਿੱਤੇ ਨੇ। ਜਗਮੀਤ ਸਿੰਘ ਦਾ ਕਹਿਣਾ ਹੈ ਕਿ ਕੈਨੇਡੀਅਨਸ ਵਾਸਤੇ ਹੈਲਥ ਕੇਅਰ ਸਿਸਟਮ ਬਹੁਤ ਜ਼ਰੂਰੀ ਹੈ ਤੇ ਕੰਜ਼ਰਵੇਟਿਵ ਵੱਲੋਂ ਵੀ ਇਸ ਨੂੰ ਪ੍ਰਾਈਵੇਟ ਹੱਥਾਂ ਵਿੱਚ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਜਿਹੇ ਸਵਾਲ ਉਹ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੇ ਡਗਫੋਰਡ ਦੇ ਉੱਪਰ ਵੀ ਚੱਕਦੇ ਹੋਏ ਦਿਖਾਈ ਦਿੱਤੇ। ਕੀ ਕਹਿਣਾ ਹੈ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ। And pretending not to see conservatives and their for-profit CEO friends chomping at the bit at this opportunity to make money in our healthcare system is wrong. That's not what leadership looks like. Leadership means showing up and getting to work on solutions. Solutions like training more nurses and doctors, investing in our public system that's already there, getting licenses for healthcare workers from other countries who have international training and get them ready to work here in our hospitals, in our publicly funded. Leadership is investing in home care and long-term care, so our elders aren't spending months waiting in hospital beds trying to find a spot. And finally, investing in mental health so people get the care and the treatment that they need. We want to make it clear, no for-profit corporations taking over healthcare, no billing patients for anything, no cannibalizing hospitals, sending their nurses and doctors to for-profit clinics. What are Justin Trudeau's conditions then? Apparently he's fine with Doug Ford's plan to sell off our healthcare. And Daniel Smith's plan to dismantle the very foundations of Medicare. ਨਸ਼ੇ ਕਾਰਨ 2000 ਤੋਂ ਵੱਧ ਮੌਤਾਂ ਹੋਈਆਂ ਨੇ। ਬ੍ਰਿਟਿਸ਼ ਕੋਲੰਬੀਆ ਸੂਬੇ ਵਿੱਚ ਨਸ਼ੇ ਕਾਰਨ ਹੋ ਰਹੀਆਂ ਮੌਤਾਂ ਅਜੇ ਵੀ ਚਿੰਤਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਓਵਰਡੋਜ਼ ਦੇ ਕਾਰਨ ਜੋ ਮੌਤਾਂ ਦਾ ਅੰਕੜਾ ਹੈ, ਕਾਰਨਰਸ ਵੱਲੋਂ ਇੱਕ ਵਾਰ ਫਿਰ ਤੋਂ ਸਾਂਝਾ ਕੀਤਾ ਗਿਆ, ਜਿੱਥੇ ਦੱਸਿਆ ਗਿਆ ਕਿ ਅੰਕੜੇ ਦੱਸਦੇ ਨੇ ਕਿ ਰੋਜ਼ਾਨਾ 6 ਜਾਣਿਆਂ ਦੀ ਮੌਤ ਨਸ਼ੇ ਦੀ ਓਵਰਡੋਜ਼ ਕਾਰਨ ਹੋ ਰਹੀ ਹੈ। ਨਸ਼ੇ ਕਾਰਨ 2000 ਤੋਂ ਵੱਧ ਲੋਕਾਂ ਦੀ ਜਾਨ ਚਲੀ ਗਈ। ਇੱਕ ਖਬਰ ਬ੍ਰਿਟਿਸ਼ ਕੋਲੰਬੀਆ ਸੂਬੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸਾਲ 2022 ਦੌਰਾਨ ਟੌਕਸਿਕ ਇਲਿਸਿਟ ਡਰੱਗ ਕਾਰਨ 2272 ਲੋਕਾਂ ਦੀ ਜਾਨ ਚਲੀ ਗਈ। ਕਾਰਨਰਸ ਵੱਲੋਂ ਜੋ ਅੰਕੜਾ ਪੇਸ਼ ਕੀਤਾ ਗਿਆ, ਉਸ ਤੋਂ ਇਸ ਬਾਰੇ ਸਾਰੀ ਡਿਟੇਲ ਪਤਾ ਚੱਲੀ ਹੈ। ਸੂਬੇ ਦੇ ਕਾਰਨਰ ਵੱਲੋਂ ਦੱਸਿਆ ਗਿਆ ਹੈ ਕਿ ਇੱਕ ਸਾਲ ਵਿੱਚ 2272 ਮੌਤਾਂ ਨਸ਼ੇ ਦੇ ਓਵਰਡੋਜ਼ ਕਾਰਨ ਹੋਈਆਂ ਨੇ, ਜਦਕਿ ਸਾਲ 2021 ਦੇ ਵਿੱਚ ਇਹ ਅੰਕੜਾ 2306 ਦਾ ਸਾਂਝਾ ਕੀਤਾ ਗਿਆ ਸੀ। ਤਾਜ਼ਾ ਅੰਕੜਿਆਂ ਦੇ ਮੁਤਾਬਕ ਰੋਜ਼ਾਨਾ ਹੀ 6 ਲੋਕਾਂ ਦੀ ਓਵਰਡੋਜ਼ ਕਾਰਨ ਜਾਨ ਜਾ ਰਹੀ ਹੈ। ਸੂਬੇ ਵੱਲੋਂ ਵੀ ਇਸ ਬਾਰੇ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਤੇ ਉਹਨਾਂ ਵੱਲੋਂ ਇਸ ਨੂੰ ਰੋਕਣ ਵਾਸਤੇ ਕਈ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ। ਇਸ ਬਾਰੇ ਸੂਬੇ ਤੋਂ ਇੱਕ ਅਪਡੇਟ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹਨਾਂ ਵੱਲੋਂ ਇਸ ਬਾਰੇ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ। ਬ੍ਰਿਟਿਸ਼ ਕੋਲੰਬੀਆ ਸਰਕਾਰ ਵੱਲੋਂ ਨਸ਼ੇ ਨਾਲ ਸੰਬੰਧੀ ਇੱਕ ਵੱਡਾ ਐਲਾਨ ਕੀਤਾ ਗਿਆ। ਉਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਜੇਕਰ ਕਿਸੇ ਕੋਲ 2.5 ਗ੍ਰਾਮ ਕੋਈ ਨਸ਼ਾ ਹੈ ਤਾਂ ਉਸ ਦੇ ਉੱਪਰ ਪਰਚਾ ਨਹੀਂ ਕੀਤਾ ਜਾਵੇਗਾ। ਹੁਣ ਇੰਨੇ ਨਸ਼ੇ ਨੂੰ ਉਹਨਾਂ ਵੱਲੋਂ ਲੀਗਲ ਕੀਤਾ ਜਾ ਰਿਹਾ ਹੈ। ਬ੍ਰਿਟਿਸ਼ ਕੋਲੰਬੀਆ ਸਰਕਾਰ ਵੱਲੋਂ ਖੁਦ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਬ੍ਰਿਟਿਸ਼ ਕੋਲੰਬੀਆ ਸਰਕਾਰ ਵੱਲੋਂ ਨਸ਼ੇ ਨੂੰ ਲੈ ਕੇ ਇੱਕ ਅਹਿਮ ਫੈਸਲਾ ਕੀਤਾ ਗਿਆ ਹੈ। ਹੁਣ ਬ੍ਰਿਟਿਸ਼ ਕੋਲੰਬੀਆ ਸੂਬੇ ਵਿੱਚ ਜਿਹੜੇ ਅਡਲਟਸ ਨੇ, ਉਹਨਾਂ ਵਾਸਤੇ 2.5 ਗ੍ਰਾਮ ਕੋਕੇਨ, ਹੈਰੋਇਨ, ਅਫੀਮ, ਫੈਂਟਨਲ ਜਾਂ ਫਿਰ ਮੈਥਮਫੈਟਾਮਾਈਨ ਨੂੰ ਲੀਗਲਾਈਜ਼ ਕੀਤਾ ਜਾ ਰਿਹਾ ਹੈ। ਅਜਿਹੇ ਵਿੱਚ ਬ੍ਰਿਟਿਸ਼ ਕੋਲੰਬੀਆ ਸਰਕਾਰ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਕੀ ਕਹਿਣਾ ਹੈ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ। And public safety numbers are telling us that this remains in the public interest. So this is, I think, fantastic because British Columbia has the ability to produce those data sets and is already doing the kind of law enforcement training. We want that this is about decriminalizing people, and we want to make sure that people using drugs, that the stigma is reduced so that they feel more comfortable accessing health and social services and treatment, being able to seek help. But whether it's paramedic calls, whether it's visits to the emergency department, whether it's petty crime, there are indicators that the BC Centre for Substance Use and Health Canada have been working on. We will, Katie, have sharing the data regularly and with the oversight body that's being paid for by the Canadian Institutes of Health Research. But then there'll be a quarterly dashboard where the raw data
will be available to Canadians and to other jurisdictions contemplating such an application, and that we will be able to see the trend lines to see whether the public health, public safety indicators are in the public interest. Long before a person has died, that there are things that we need to be monitoring, and we know that because of the toxic drug supply, that for people to access regulated supply of drugs rather than going to the street for their drugs is also going to be very important in terms of preventing deaths. ਚਾਈਲਡ ਕੇਅਰ ਬਾਰੇ ਐਲਾਨ ਹੋਇਆ ਹੈ। ਫੈਡਰਲ ਸਰਕਾਰ ਤੇ ਐਲਬਰਟਾ ਸਰਕਾਰ ਵੱਲੋਂ ਇਸ ਬਾਰੇ ਐਲਾਨ ਕੀਤਾ ਗਿਆ। ਫੰਡਿੰਗ ਦਾ ਵੀ ਜ਼ਿਕਰ ਹੋਇਆ। ਕੀ ਕਹਿਣਾ ਹੈ ਮੰਤਰੀਆਂ ਦਾ, ਤੁਹਾਨੂੰ ਦੱਸਾਂਗੇ ਇਸ ਖਬਰ ਵਿੱਚ। ਐਲਬਰਟਾ ਸੂਬੇ ਤੋਂ ਚਾਈਲਡ ਕੇਅਰ ਦੇ ਨਾਲ ਜੁੜੀ ਹੋਈ ਖਬਰ ਸਾਹਮਣੇ ਆਈ, ਜਿੱਥੇ ਫੈਡਰਲ ਅਤੇ ਐਲਬਰਟਾ ਸਰਕਾਰ ਵੱਲੋਂ ਕਾਸਟ ਕੰਟਰੋਲ ਫਰੇਮਵਰਕ ਸਾਂਝਾ ਕੀਤਾ ਗਿਆ। ਇਹ ਫਰੇਮਵਰਕ ਚਾਈਲਡ ਕੇਅਰ ਵਾਸਤੇ ਹੈ, ਜਿਸ ਦੀ ਮੰਤਰੀ ਜਾਣਕਾਰੀ ਦਿੰਦੇ ਹੋਏ ਦਿਖਾਈ ਦਿੱਤੇ। ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ। I want to begin by acknowledging that we are gathered today in Treaty 6 territory, a traditional meeting ground and home for many First Nations and Métis peoples. I have to say it is such a delight for me to be here in Edmonton, and I'd like to thank the staff here at Kepler Academy for hosting us. I was joking with my colleagues that at some point I do want to come to Edmonton when it's not snowing, but I haven't yet had the opportunity to do that. But it's really great to be back here in Alberta. And I'm also happy that I get to share the stage with my federal colleague, Minister Boissonnault, as well as provincial colleagues, Ministers Amory, Jones and Schultz, all three of whom I've had the pleasure to work with since we signed this agreement. So it's great to be here with everyone. And I very much look forward to continuing to work with Minister Amory in supporting families and children here in Alberta. And I have to say it's also a privilege to have Randy here for this announcement. He has been a true advocate for families here in Alberta and ensuring our early learning and childcare system is a success right across the country. So when we began the process of establishing a Canada-wide early learning and childcare system, Canada had a patchwork system that strained many families' budgets. It did not prioritize early childhood educators, and it left many children without care. We know there are countless parents who have lived through the frustration and uncertainty of wait lists, the struggle to find a space before being able to return to work, or moms who couldn't return to work full-time because of the high cost of childcare. Millions of families, my own included, in Canada can relate to these hardships. C'est la raison pour laquelle, dans le budget 2021, le gouvernement du Canada a fait un investissement sans précédent de près de 30 milliards de dollars pour créer un système pan-canadien d'apprentissage et de garde des jeunes enfants avec les partenaires provinciaux, territoriaux et autochtones. Et aujourd'hui, nous avons conclu des ententes qui ont réduit les frais d'apprentissage et de garde des jeunes enfants partout au pays. C'est un rêve devenu réalité pour des millions de familles au Canada. And Alberta has already achieved a 50% reduction in average childcare fees for licensed centres that are part of the new system, and is well on its way towards achieving the goal of delivering access to regulated childcare for an average of $10 a day by March 31st, 2026. That is up to hundreds of dollars in savings each month that families will have to use on essentials like groceries, gas, or clothing for their children. The Canada-wide early learning and childcare system is a great example of what can be achieved when we share a commitment to improving the lives of families across the country and when governments work together. But I think it's important to remember childcare is not just a social policy. It's an economic policy too. ਇਸ ਦੇ ਨਾਲ ਹੀ ਜਾਂਦੇ ਇੱਕ ਵਾਰ ਫਿਰ ਤੋਂ ਨਜ਼ਰ ਮਾਰਦੇ ਹਾਂ ਹੈਡਲਾਈਨਸ ਤੇ। ਸਪਾਊਸ ਓਪਨ ਵਰਕ ਪਰਮਿਟ ਬਾਰੇ ਆਈ ਵੱਡੀ ਅਪਡੇਟ, ਪਹਿਲੇ ਪੜਾਅ ਦੀ ਹੋਈ ਸ਼ੁਰੂਆਤ। ਬ੍ਰਿਟਿਸ਼ ਕੋਲੰਬੀਆ ਸਰਕਾਰ ਨੇ ਨਸ਼ਾ ਕੀਤਾ ਲੀਗਲ, 2.5 ਗ੍ਰਾਮ ਨਸ਼ਾ ਰੱਖਣ ਤੇ ਨਹੀਂ ਹੋਵੇਗਾ ਕੋਈ ਪਰਚਾ। ਨਸ਼ੇ ਕਾਰਨ 2000 ਤੋਂ ਵੱਧ ਮੌਤਾਂ, ਬ੍ਰਿਟਿਸ਼ ਕੋਲੰਬੀਆ ਤੋਂ ਆਈ ਇਸ ਦੀ ਜਾਣਕਾਰੀ। ਆਰਥਿਕਤਾ ਵਿੱਚ ਹੋਇਆ ਸੁਧਾਰ, 0.1% ਦਾ ਹੋਇਆ ਵਾਧਾ। ਖਬਰਾਂ ਦੇ ਇਸ ਬੁਲੇਟਿਨ ਵਿੱਚ ਇੰਨਾ ਹੀ। ਫਿਲਹਾਲ ਮੈਨੂੰ ਇੰਦਰਪ੍ਰੀਤ ਕੌਰ ਸੰਘੇੜਾ ਨੂੰ ਦਿਓ ਇਜਾਜ਼ਤ ਤੇ ਤੁਸੀਂ ਵੇਖਦੇ ਰਹੋ ਟੀਵੀ ਪੰਜਾਬ। Thank you.